ਸ਼ੇਵ ਕੁਮਾਰ ਬਟਾਲਵੀ ਦੁਆਰਾ ਲਿਖੇ ਮਹਾਕਾਵ ਲੂਣਾ ਦਾ 6ਵਾਂ ਅੰਕ ਲੂਣਾ ਤੇ ਰਾਜਾ ਸਲਵਾਨ ਛਾਹੀ ਬਾਗ ਚ ਟਲੇ ਸ਼ਾਮ ਸੈਰ ਕਰ ਰਹੇ ਹਨ ਸਲਵਾਨ ਲੂਣਾ ਨਾਲ ਗੱਲਾਂ ਕਰ ਰਿਹਾ ਹੈ ਸਲਵਾਨ ਲੂਣਾ ਅੱਜ ਲੈਂਦੇ ਪੱਤਣਾ ਤੇ ਆਥਣ ਦਾ ਸੂਰਜ ਇੰਜ ਟਲੇ ਕੇਸਰ ਦੇ ਸੂਹੇ ਖੇਤਾਂ ਤੇ ਕੋਈ ਤਿਤਲੀ ਜੀ ਕਣ ਨਾਚ ਕਰੇ ਜਿਉ ਉਫਕ ਦੇ ਗੋਲ ਤੁਣ ਘਣੀ ਤੇ ਸੈ ਪੇਂਜੇ ਬੱਦਲ ਪੇਂਜ ਰਹੇ ਰੰਗਾਂ ਦੀ ਵਗਦੀ ਨਏ ਅੰਦਰ ਸੋਨੇ ਦੀ ਗਾਗਰ ਪਈ ਤਰੇ ਪਹਿਲਾਂ ਵੀ ਸੂਰਜ ਰੋਜ਼ ਚੜੇ ਪਹਿਲਾਂ ਵੀ ਸੂਰਜ ਰੋਜ਼ ਟਲੇ ਪਰ ਇੰਨੇ ਗੂੜੇ ਰੰਗ ਕਦੇ ਕਿਸੇ ਸੂਰਜ ਵਿੱਚ ਸਨ ਨਹੀਂ ਰਲੇ ਤੇਰਾ ਸਾਥ ਜਦੋਂ ਦਾ ਆ ਜੁੜਿਆ ਦਿਨ ਮਿੱਠੇ ਜੀਕਣ ਸ਼ਹਿਦ ਭਰੇ ਹੈ ਫੁੱਲਾਂ ਦੇ ਵਿੱਚ ਮਹਿਕ ਬਧੀ ਰਖ ਜਾਪਣ ਹੋ ਗਏ ਹੋਰ ਹਰੇ ਬਸ ਦਿਨ ਪਰ ਮਦਰਾ ਮੁਗਦ ਜਹੀ ਇਤਰਾ ਵਿੱਚ ਭੀਜੀ ਪਉਣ ਚਲੇ ਤੇਰੇ ਵਗਦੇ ਸੋਫੀ ਸਾਹਾਂ ਚੋਂ ਹਰ ਮੌਸਮ ਆਪਣੀ ਚੁੰਝ ਪਰੇ ਕਿਸੇ ਅਗਨ ਸਾਜ ਦੀ ਲੈ ਉੱਤੇ ਕਿਸੇ ਅਗਨ ਗੀਤ ਦਾ ਬੋਲ ਜਲੇ ਇੱਕ ਸ਼ੋਖ ਸੁਲਗ ਦੀ ਧੁਨ ਕੋਈ ਤੇਰੇ ਹੋਠਾਂ ਉੱਤੇ ਰੋਜ ਬਲੇ ਕਿਸੇ ਨੀਮ ਸਾਂਵਲੇ ਮਰਮਰ ਚੋਂ ਹਨ ਸ਼ਿਲਪੀ ਤੇਰੇ ਅੰਗ ਘੜੇ ਤੇਰੇ ਅੰਗਾ ਚੋਂ ਖੁਸ਼ਬੂ ਆਵੇ ਚੰਦਨ ਦਾ ਜੰਗਲ ਪਿਆਸੜੇ ਤੇਰੀ ਹਿੱਕ ਦੇ ਬਲ ਦੇ ਸਰਵਰ ਤੇ ਜਦ ਰੂਪ ਦਾ ਪਾਣੀ ਆਣ ਚੜੇ ਇੱਕ ਅੱਗ ਦੇ ਹਾਂਸਾਂ ਦਾ ਜੋੜਾ ਮੇਰੇ ਖਾਬਾਂ ਦੇ ਵਿੱਚ ਰੋਜ਼ ਤਰੇ ਤੇਰੇ ਸਾਥ ਦੇ ਇਸ ਕ੍ਰਿਸ਼ਮੇ ਦੀ ਕੁਝ ਵੀ ਨਾ ਮੈਨੂੰ ਸਮਝ ਪਵੇ ਹਰ ਰਾਤ ਛੁਟੇਰੀ ਲੱਗਦੀ ਹੈ ਦਿਨ ਢਲਣੋਂ ਪਹਿਲਾਂ ਆਣ ਟਲੇ ਪਰ ਤੂੰ ਜਦ ਨਹੀਂ ਸੀ ਕੋਲ ਮੇਰੇ ਦਿਨ ਵੱਖਰੇ ਸਨ ਕੁਝ ਹੋਰ ਮੇਰੇ ਸਾਂ ਆਪੇ ਆਪਣੇ ਕੋਲ ਮੇਰੇ ਦਿਨ ਉਜੜੇ ਸੀ ਬੇਜੋੜ ਮੇਰੇ ਹਰ ਸੂਰਜ ਜਦ ਸੀ ਆ ਚੜਦਾ ਉਹ ਸਦਾ ਨਾ ਤੋ ਪਾਹੀ ਲੱਗਦਾ ਜਾਂ ਮੈਲੇ ਮੈਲੇ ਚਾਨਣ ਵਿੱਚ ਮੈਨੂੰ ਆਪਣਾ ਆਪਾ ਨਾ ਲੱਭਦਾ ਮੈਂ ਮਾਇੂਸੀ ਦੇ ਜੰਗਲ ਵਿੱਚ ਕੋਈ ਹਿਰਨ ਗਵਾਚਾ ਸੀ ਲੱਗਦਾ ਕਿਸੇ ਜਨਮ ਜਨਮ ਦਾ ਤਰਹਾਇਆ ਤੇਰੇ ਰੂਪ ਦਾ ਪਾਣੀ ਸੀ ਲੱਭਦਾ ਇੱਕ ਕਾਲੀ ਅੱਗ ਇਕਲਾਪੇ ਦੀ ਦਾ ਕਾਲਾ ਭਾਂਬੜ ਸੀ ਬਲਦਾ ਉਸ ਕਾਲੀ ਅੱਗ ਵਿੱਚ ਮੈਂ ਲੂਣਾ ਬਸ ਦਿਨ ਪਰ ਰਹਿੰਦਾ ਸੀ ਸੜਦਾ ਮੇਰੀ ਅਮਰ ਪਟਕਣਾ ਵਾਕਣ ਹੀ ਜਦ ਸ਼ਾਮ ਦਾ ਸੂਰਜ ਆ ਟਲਦਾ ਮੈਨੂੰ ਹਰ ਨਾਰੀ ਦੇ ਪਿੰਡੇ ਚੋਂ ਖੁਸ਼ਬੋਈ ਦਾ ਸੱਪ ਆ ਲੜਦਾ ਲੱਖ ਜੋੜੇ ਜਸ਼ਨ ਤੇ ਢੀੜਾਂ ਵਿੱਚ ਮੈਂ ਕਲ ਮੁਕੱਲਾ ਹੀ ਲੱਗਦਾ ਕਿਸੇ ਮਰਘਟ ਦੇ ਵਿੱਚ ਸ਼ਾਮ ਟਲੇ ਇੱਕ ਦੀਵੇ ਵਾਕਣ ਸੀ ਬਲਦਾ ਦਿਨ ਪਰ ਇੱਕ ਪੈ ਦਾ ਭੂਤ ਜਿਹਾ ਮੇਰਾ ਪਿੱਛਾ ਰਹਿੰਦਾ ਸੀ ਕਰਦਾ ਇੱਕ ਚੁੱਪ ਜਹੀ ਦਾ ਪਰਸ਼ਾਵਾ ਮੇਰੇ ਹੱਡਾਂ ਦੇ ਵਿੱਚ ਆ ਵੜਦਾ ਮੈਂ ਅਰਥਹੀਣ ਹਰ ਰਚਨਾ ਦਾ ਕੋਈ ਅਰਥ ਬੇਅਰਥਾ ਸੀ ਲੱਭਦਾ ਮੈਂ ਧਰਤੀ ਉੱਤੇ ਨਹੀਂ ਸਗੋਂ ਧਰਤੀ ਦੇ ਹੇਠਾਂ ਸੀ ਚੱਲਦਾ ਮੈਂ ਧਰਤੀ ਥੱਲੇੋਂ ਨਿਕਲਣ ਦੀ ਕਈ ਵਾਰੀ ਕੋਸ਼ਿਸ਼ ਸੀ ਕਰਦਾ ਪਰ ਧਰਤੀ ਥੱਲਿਓਂ ਨਿਕਲਣ ਦਾ ਕੋਈ ਰਸਤਾ ਮੈਨੂੰ ਨਾ ਲੱਭਦਾ ਨਿਰਵਾਉ ਕੋਟਨ ਵਿੱਚ ਸੀ ਮਰਦਾ ਪਰ ਲੁਣਾ ਅੱਜ ਸਲਵਾਨ ਤੇਰਾ ਮੁੜ ਧਰਤੀ ਉੱਪਰ ਹੈ ਚੱਲਦਾ ਮਾਇੂਸ ਨਰਾਸ਼ ਮਨ ਮੇਰਾ ਕਿਸੇ ਕਾਲਖ ਤੋਂ ਹੁਣ ਨਾ ਡਰਦਾ ਹਰ ਸੂਰਜ ਵਿੱਚ ਹਾਂ ਮੈਂ ਵੱਲਦਾ ਮੇਰਾ ਹਰ ਰਸਤਾ ਤੇਰੇ ਪਿੰਡੇ ਦੇ ਚੌਰਾਹੇ ਵਿੱਚੋਂ ਹੈ ਲੰਘਦਾ ਹੁਣ ਲੂਣਾ ਤੇਰੇ ਸਾਥ ਬਿਨਾ ਰੱਬ ਕੋਲੋਂ ਕੁਝ ਵੀ ਨਹੀਂ ਮੰਗਦਾ ਹੁਣ ਹਰ ਇੱਕ ਦਿਵਸ ਹੀ ਮੇਰਾ ਹੈ ਹਰ ਦਿਨ ਚੜਦਾ ਹੈ ਤੇਰੇ ਰੰਗ ਵਰਗਾ ਇੱਕ ਗੋਲੀ ਪ੍ਰਵੇਸ਼ ਕਰਦੀ ਹੈ ਗੋਲੀ ਮਹਾਰਾਜ ਜੇ ਜਾਨ ਆਮਾਨਤ ਪਾ ਤਾਂ ਗੋਲੀ ਇੱਕ ਗੱਲ ਅਰਜ ਕਰੇ ਸਲਵਾਨ ਜੋ ਕਹਿਣਾ ਹੈ ਅਵਸ਼ ਕਹੋ ਗੋਲੀ ਮਹਾਰਾਜ ਜੀਓ ਮੇਰੀ ਜੀਵ ਜਲੇ ਜੋ ਚੰਦਰਾਮੁਖੋਂ ਬੋਲ ਕਹੇ ਪੂਰਨਜੀ ਛੱਡ ਮਹਿਲਾਂ ਨੂੰ ਖੌਰੇ ਕਿੱਧਰ ਗਏ ਚਲੇ ਕੁਝ ਵੀ ਨਾ ਸਾਨੂੰ ਸਮਝ ਪਵੇ ਸਾਨੂੰ ਜੂਹਾ ਬੇਲੇ ਛਾਣਦਿਆਂ ਪਰਵਾਤੋਂ ਸੂਰਜ ਆਣ ਟਲੇ ਉਹਨਾਂ ਦੇ ਸੋਨ ਭਵਨ ਵਿੱਚੋਂ ਇਹ ਲੇਖੇ ਅੱਖਰ ਹੈਨ ਮਿਲੇ ਜੋ ਮੇਰੇ ਤੋਂ ਨਾ ਜਾਣ ਪੜੇ ਸਲਵਾਨ ਗੋਲੀ ਕੋਲੋਂ ਪੱਤਰ ਲੈ ਲੈਂਦਾ ਹੈ ਗੋਲੀ ਚਲੀ ਜਾਂਦੀ ਹੈ ਲੂਨਾ ਸਲਵਾਨ ਨੂੰ ਪੱਤਰ ਪੜਨ ਲਈ ਕਹਿੰਦੀ ਹੈ ਸਲਵਾਨ ਪੱਤਰ ਨੂੰ ਉੱਚੀ ਉੱਚੀ ਪੜਦਾ ਹੈ ਪੱਤਰ ਮਾਂ ਮੈਂ ਜਾ ਰਿਹਾ ਛੱਡ ਕੇ ਤੇਰੇ ਮਹਿਲ ਛੱਡ ਕੇ ਤੇਰੀ ਇੱਛਾ ਛੱਡ ਕੇ ਤੇਰਾ ਗ੍ਰਾਂ ਮੈਂ ਜਾ ਰਿਹਾ ਜਾ ਰਿਹਾ ਦੂਰ ਦੋ ਮੇਲਾਂ ਤੋਂ ਦੂਰ ਦੂਰ ਜਿੱਥੇ ਸੱਚ ਦਾ ਪ੍ਰਕਾਸ਼ ਹੈ ਦੂਰ ਜਿੱਥੇ ਧਰਤਨਾ ਆਕਾਸ਼ ਹੈ ਦੂਰ ਜਿੱਥੇ ਦੇਵ ਸਹਿਨਾ ਰਾਤ ਹੈ ਮੈਂ ਦੂਰ ਉਥੇ ਜਾ ਰਹਾ ਦੂਰ ਜਿੱਥੇ ਪਿੰਡਿਆਂ ਵਿੱਚ ਰਿਸ਼ਤਿਆਂ ਦੀ ਕੰਧ ਨਹੀਂ ਦੂਰ ਜਿੱਥੇ ਰੰਗ ਇੱਕੋ ਹੋਰ ਕੋਈ ਵੀ ਰੰਗ ਨਹੀਂ ਦੂਰ ਜਿੱਥੇ ਪੰਧ ਇੱਕੋ ਹੋਰ ਕੋਈ ਵੀ ਪੰਧ ਨਹੀਂ ਦੂਰ ਜੋ ਚੌਪਾਟ ਖੁੱਲਾ ਕੋਈ ਬੂਹਾ ਬੰਦ ਨਹੀਂ ਦੂਰ ਜੋ ਸੀਮਾ ਰਹਿਤ ਹੈ ਜਿੱਥੇ ਕੋਈ ਵੀ ਕੰਧ ਨਹੀਂ ਮੈਂ ਦੂਰ ਉਥੇ ਜਾ ਰਹਾ ਮੈਂ ਦੂਰ ਉਥੇ ਜਾ ਰਿਹਾ ਜਿਹੜਾ ਕਿ ਬਸ ਨਿਰਸ਼ਬਦ ਹੈ ਮੈਂ ਦੂਰ ਉਥੇ ਜਾ ਰਿਹਾ ਜਿਹੜਾ ਕਿ ਨਿਰਆਕਾਰ ਹੈ ਮੈਂ ਦੂਰ ਉਥੇ ਜਾ ਰਿਹਾ ਜਿਹੜਾ ਕਿ ਰੰਗਹੀਣ ਹੈ ਜਿਹੜਾ ਕਿ ਹੈ ਅਣਜਨਮਿਆ ਜਿਹੜਾ ਕਿ ਨਿਰ ਆਧਾਰ ਹੈ ਜਿਹੜਾ ਕਿ ਅਪਰੰਪਾਰ ਹੈ ਜਿਹੜਾ ਕਿ ਨਾ ਚਾਨਣਾ ਨਾ ਅੰਧਕਾਰ ਹੈ ਮੈਂ ਦੂਰ ਉਥੇ ਜਾ ਰਿਹਾ ਮੈਂ ਜਾ ਰਿਹਾ ਉਥੇ ਕਿ ਜਿੱਥੋਂ ਦਾ ਧਰਮ ਬਸ ਕਰਮ ਹੈ ਮੈਂ ਜਾ ਰਿਹਾ ਉਥੇ ਕਿ ਜਿੱਥੋਂ ਦਾ ਮਜ਼ਹਬ ਬਸ ਇਲਮ ਹੈ ਮੈਂ ਜਾ ਰਿਹਾ ਉਥੇ ਕਿ ਜਿੱਥੇ ਹੁਨਰ ਹੈ اخلاق ਹੈ ਜਿੱਥੇ ਅਕਲ ਦੇ ਫੁੱਲ ਚੋਂ ਚਾਨਣ ਦੀ ਆਉਂਦੀ ਬਾਸ ਹੈ ਮੈਂ ਜਾ ਰਿਹਾ ਬਸ ਜਾ ਰਿਹਾ ਪਰਮਾ ਦੇ ਬੰਧਨ ਤੋੜ ਕੇ ਸ਼ਰਮਾ ਦੇ ਸੰਗਲ ਤੋੜ ਕੇ ਨੇਰੇ ਦੇ ਜੰਗਲ ਫੂਕ ਕੇ ਨਫਰਤ ਦੇ ਸਾਗਰ ਡੀਕ ਕੇ ਰੀਤਾਂ ਦੇ ਪਾਸੇ ਪੰਨ ਕੇ ਇੱਕ ਨਮਾ ਚਾਨਣ ਜੰਮ ਕੇ ਮੈਂ ਜਾ ਰਿਹਾ ਮੈਂ ਜਾ ਰਿਹਾ ਮੈਂ ਜਾ ਰਿਹਾ ਸੰਤੁਸ਼ਟ ਹਾਂ ਲੂਣਾ ਅਗਰ ਅਫਸੋਸ ਹੈ ਤੇਰੀ ਦੇ ਦੇ અપਮਾਨ ਲੈ ਪੂਰਨ ਸਦਾ ਨਿਰਦੋਸ਼ ਹੈ ਤੇਰੀ ਉਮਰ ਦੀ ਪਹਿਚਾਨ ਲੈ ਪੂਰਨ ਸਦਾ ਨਿਰਦੋਸ਼ ਹੈ ਰਿਸ਼ਤਾ ਤੇਰਾ ਠੁਕਰੌਣ ਲੈ ਪੂਰਨ ਸਦਾ ਨਿਰਦੋਸ਼ ਹੈ ਇਕ ਕਾਮ ਦੋ ਕੜੀਆਂ ਲਈ ਲਹੂਆਂ ਚੋਂ ਉੱਠਿਆ ਜੋਸ਼ ਹੈ ਪੂਰਨ ਹੈ ਸਭ ਕੁਝ ਜਾਣਦਾ ਪੂਰਨ ਨੂੰ ਪਰ ਅਫਸੋਸ ਹੈ ਪੂਰਨ ਦਾ ਇਸ ਵਿੱਚ ਦੋਸ਼ ਨਹੀਂ ਕਰਮਾਂ ਦਾ ਸ਼ਾਇਦ ਦੋਸ਼ ਹੈ ਅੱਛਾ ਮੈਂ ਲੂਣਾ ਜਾ ਰਿਹਾ ਇਸ ਜਨਮ ਵਿੱਚ ਮੈਂ ਆਖਰੀ ਪ੍ਰਣਾਮ ਤੈਨੂੰ ਕਹਿ ਰਿਹਾ ਮੈਂ ਜਾ ਰਿਹਾ ਮੈਂ ਜਾ ਰਿਹਾ ਮੈਂ ਜਾ ਰਿਹਾ ਸਲਵਾਨ ਪੱਤਰ ਪੜ੍ਹ ਕੇ ਕੁਝ ਸਮੇਂ ਲਈ ਚੁੱਪ ਹੋ ਜਾਂਦਾ ਹੈ पागला भांग हसदा ते फेर रोंदा है पूरन ऊच्ची ऊच्ची आवाजा मारदा है सلوان पूरणा ओ पूरणा तू परत आ ਛੱਡ ਕੇ ਦੁਨੀਆ ਨਾ ਜਾ ਤੈਨੂੰ ਤੇਰੀ ਜਨਨ ਹਾਰੀ ਦੀ ਕਸਮ ਤੈਨੂੰ ਤੇਰੇ ਪਿਓ ਦੇ ਨਾਂ ਦਾ ਵਾਸਤਾ ਤੂੰ ਪਰਤ ਆ ਤੂੰ ਪਰਤ ਆ ਛੱਡ ਕੇ ਏਵੇਂ ਨਾ ਜਾ ਨਾਰ ਵਿੱਚ ਕਿੱਥੇ ਵਫਾ ਇਹ ਸਦਾ ਹੈ ਬੇਵਫਾ ਇਸਦਾ ਹੈ ਵੇਹਿਆ ਇਸ ਕਮੀਨੀ ਜ਼ਾਤ ਲਈ ਤੂੰ ਜਾਣ ਨਾ ਐਵੇਂ ਗਵਾ ਤੂੰ ਪਰਤ ਆ ਤੂੰ ਪਰਤ ਆ ਨਾਰ ਚਟਾ ਝੂਠ ਹੈ ਮਕਾਰ ਹੈ ਨਾਰ ਕਾਲੀ ਅੱਗ ਦਾ ਅੰਗਾਰ ਹੈ ਕੂੜ ਹੈ ਅੰਧਿਆਰ ਹੈ ਇੱਕ ਜ਼ਹਿਰੀਲੇ ਫੁੱਲ ਦੀ ਮਹਿਕਾਰ ਹੈ ਲੂਣਾ ਵਾਕਣ ਗੋਤ ਇਸ ਦੀ ਹੈ ਪਰਿਸ਼ਤੀ ਪੁੱਤਰ ਤੋਂ ਮੰਗਦੀ ਪਿਆਰ ਹੈ ਨਾਰੀ ਨੂੰ ਜੰਮਣ ਵਾਲੀਏ ਤੇਰੀ ਕੋਖ ਨੂੰ ਫਟਕਾਰ ਹੈ ਤੇਰੇ ਲਿਖੇ ਸੁਲਗ ਦੇ ਅੱਖਰਾਂ ਦੀ ਸੋਂ ਉਸ ਦਿਵਸ ਤੱਕ ਸੁਲਗ ਦਾ ਮੈਂ ਰਹਾਂਗਾ ਜਿਸ ਦਿਵਸ ਲੂਣਾ ਦੀ ਚਿੱਟੀ ਲੋਥ ਦੇ ਪੁੱਤਰਾ ਕਾਲੀ ਨਾ ਛਾਵੇਂ ਵਮਾਂਗਾ ਲੂਣਾ ਦੇ ਕਾਲੇ ਕਮੀਨੇ ਲਹੂ ਵਿੱਚ ਸੁਲਗ ਦੇ ਨਾ ਹੱਥ ਠੰਡੇ ਕਰਾਂਗਾ ਮੈਂ ਸੁਲਗਦਾ ਹੀ ਰਹਾਂਗਾ ਮੈਂ ਸੁਲਗਦਾ ਹੀ ਰਹਾਂਗਾ ਲੂਣਾ ਹਾਂ ਲੂਣਾ ਹੈ ਕਮੀਨੀ ਕਿਉਂਕਿ ਉਹ ਇੱਕ ਨਾਰ ਹੈ ਜਾਤ ਉਸ ਦੀ ਹੈ ਕਮੀਨੀ ਕਿਉਂਕਿ ਉਹ ਇੱਕ ਨਾਰ ਹੈ ਲਹੂ ਉਸ ਦਾ ਹੈ ਕਮੀਨਾ ਕਿਉਂਕਿ ਉਹ ਇੱਕ ਨਾਰ ਹੈ ਗੋਤ ਉਸ ਦੀ ਹੈ ਕਮੀਨੀ ਕਿਉਂਕਿ ਉਹ ਇੱਕ ਨਾਰ ਹੈ ਕਿਉਂਕਿ ਉਹ लाचार ਹੈ ਹੁਣੇ ਉਹ ਗੰਗਾ ਜਲੀ ਸੀ ਹੁਣੇ ਉਹ ਚੰਪਾ ਕਲੀ ਸੀ ਤੇ ਹੁਣੇ ਇੱਕ ਖਾਰ ਹੈ ਹੁਣੇ ਓਸੀ ਰੋਸ਼ਨੀ ਤੇ ਹੁਣੇ ਅੰਧਕਾਰ ਹੈ ਮਰਦ ਦਾ ਤਾਂ ਪਿਆਰ ਬਸ ਇੱਕ ਡੂਮਣੀ ਦੀ ਢਾਰ ਹੈ ਜੀਵ ਉੱਤੇ ਮੱਖਿਓਂ ਡੰਗਾਂ ਚ ਭਰਿਆ ਜ਼ਹਿਰ ਹੈ ਲੂਣਾ ਤਾਂ ਨਿਰਅਪਰਾਧ ਹੈ ਪਰ ਮਰਨ ਲਈ ਤਿਆਰ ਹੈ ਮਹਾਰਾਜ ਜੀ ਲੂਣਾ ਨੂੰ ਪਰ ਕੁਝ ਕਹਿਣ ਦਾ ਅਧਿਕਾਰ ਹੈ ਲੂਣਾ ਚਰਿੱਤਰਹੀਣ ਨਹੀਂ ਪੂਰਨ ਹੀ ਬਸ ਬਦਕਾਰ ਹੈ ਲੂਣਾ ਦਾ ਧਰਮ ਪਤੀ ਹੈ ਕਰਦੀ ਪਤੀ ਨੂੰ ਪਿਆਰ ਹੈ ਨਾਰੀ ਨੂੰ ਸਦਾ ਨਿੰਦਣਾ ਹਰ ਯੁੱਗ ਦੇ ਵਿੱਚ ਰੀਤ ਸੀ ਹਰ ਯੁੱਗ ਨਾਰੀ ਨੂੰ ਸਦਾ ਪਾੰਦਾ ਰਿਹਾ ਫਟਕਾਰ ਹੈ ਨਾਰੀ ਨੂੰ ਹੀ ਦਤਕਾਰਨਾ ਹਰ ਧਰਮ ਦਾ ਆਧਾਰ ਹੈ ਨਾਰੀ ਦੇ ਠੀਕਰ ਪੰਣਨੇ ਹਰ ਯੁੱਗ ਦਾ ਅਧਿਕਾਰ ਹੈ ਨਾਰੀ ਦੇ ਕੋਲੇ ਸਾੜਨੇ ਹਰ ਯੁੱਗ ਦਾ ਅਧਿਕਾਰ ਹੈ ਨਾਰੀ ਦੇ ਮੂੰਹ ਤੇ ਥੁੱਕਣਾ ਸ਼ਾਇਦ ਪੁਰਖ ਦੀ ਸੱਭਿਆਤਾ ਹੈ ਨਾਰੀ ਨੂੰ ਮੈਲਾ ਆਖਣਾ ਸ਼ਾਇਦ ਉਹਦਾ ਸਤਕਾਰ ਹੈ ਜਾਂ ਕਹਿਣ ਤੋਂ ਲਾਚਾਰ ਹੈ ਨਾਰੀ ਨੂੰ ਜੰਮਣ ਵਾਲੀਏ ਤੇ ਕਾਰ ਹੈ ਤੇ ਕਾਰ ਹੈ ਮੈਂ ਤਾਂ ਡਰਦੀ ਸਾਂ ਕਿ ਲੋਕੀ ਕਹਿਣਗੇ ਐਵੇਂ ਝੂਠੀ ਮਾਂ ਮਤੇਈ ਭੌਂਕਦੀ ਹੈ ਗਰਜ਼ ਖਾਤਰ ਕੋਈ ਕਕਈ ਬੋਲਦੀ ਹੈ ਪਰ ਜੋ ਵੀ ਸੱਚ ਹੈ ਸੋ ਸੱਚ ਹੈ ਆਖਦਾ ਸੀ ਤੈਨੂੰ ਮੇਰਾ ਮਾਂ ਕਹਿਣ ਦਾ ਹੱਕ ਨਹੀਂ ਤੈਨੂੰ ਤਾਂ ਮਹਿਬੂਬ ਕਹਿਣਾ ਹੱਕ ਹੈ ਆਖਦਾ ਸੀ ਤੂੰ ਤਾਂ ਮੇਰੇ ਹਾਣ ਹੈ ਆਖਦਾ ਸੀ ਤੂੰ ਅਜੇ ਜਵਾਨ ਹੈ ਤੂੰ ਤਾਂ ਮੇਰੀ ਜਾਨ ਹੈ ਆਖਦਾ ਸੀ ਤੂੰ ਮੇਰਾ ਗੁਲਾਬ ਹੈ ਤੂੰ ਮੇਰੀ ਸ਼ਰਾਬ ਹੈ ਤੂੰ ਹੀ ਮੇਰੇ ਜਿਸਮ ਦਾ ਪ੍ਰਤੱਖ ਦਿਸਦਾ ਖਾਬ ਹੈ ਸਲਵਾਨ ਇੱਕ ਕਫਰ ਹੈ ਬਕਵਾਸ ਹੈ ਲੂਣਾ ਮਹਾਰਾਜ ਹਾਲੇ ਤਾਂ ਅਧੂਰੀ ਬਾਤ ਹੈ ਕੱਚ ਗਰੀ ਗੋਰੀ ਇਹ ਬਾਹ ਤੇ ਪੈ ਗਈ ਜੋ লাশ ਹੈ ਪੂਰਨ ਚ ਵਸਦੇ ਪਸ਼ੂ ਦੀ ਮਹਾਰਾਜ ਇਹ ਸੋਗਾਤ ਹੈ ਕਦ ਕੋਈ ਪੁੱਤਰ ਮਾਂ ਦੀ ਬਾਹ ਫੜ ਕੇ ਆਖਦਾ ਹੈ ਸੋਣੀਏ ਮੇਰੇ ਜਿਸਮ ਦੇ ਵਿੱਚ ਜਿਸਮ ਤੇਰਾ ਜਾਗਦਾ ਹੈ ਮੇਰੇ ਆਖਾਬਾਂ ਚ ਚੰਨੀਏ ਰੂਪ ਤੇਰਾ ਸੁਲਗਦਾ ਹੈ ਤੇਰੀਆਂ ਮੁਸ਼ਕੀ ਲੇਟਾਂ ਵਿੱਚੋਂ नाग ਕਾਲਾ ਦੱਸਦਾ ਹੈ ਬਿਨ ਤੇਰੇ ਮੇਰੀ ਸੇਜ ਸੁਣਨੀ ਦਿਲ ਚ ਪੰਬੜ ਮੱਚਦਾ ਹੈ ਫੇਰ ਮਾਂ ਜੇ ਬਾਹ ਚੁੜਾਏ ਬਾਗ ਜਾਬਰ ਹੱਸਦਾ ਹੈ ਸੇਜ ਉੱਤੇ ਸੁੱਟਦਾ ਹੈ ਲੂਣਾ ਰੋਣ ਲੱਗ ਜਾਂਦੀ ਹੈ ਮਹਾਰਾਜ ਮੈਂ ਤਾਂ ਮਾਰ ਕੇ ਉਸ ਤੋਂ ਪੱਤ ਹੈ ਆਪਣੀ ਬਚਾਈ ਜੇ ਤੁਹਾਡਾ ਡਰ ਨਾ ਪੌਂਦੀ ਜਾਨਾ ਦੇਂਦੀ ਦੁਹਾਈ ਤਾਂ ਤੇ ਲੁੱਟੀ ਜਾਂਦੀ ਲੂਣਾ ਨਾਲੇ ਲੂਣਾ ਦੀ ਖੁਦਾਈ ਸਲਵਾਨ ਬੰਦ ਕਰ ਲੂਣਾ ਇਹ ਬਲਦੀ ਅਗਨ ਸ਼ਬਦਾਂ ਦੀ ਕਥਾ ਅਗਨ ਸ਼ਬਦਾਂ ਦੀ ਕਥਾ ਬਸ ਹੋਰ ਨਾ ਮੈਨੂੰ ਸੁਣਾ ਮੇਰੇਆਂ ਕੰਨਾਂ 'ਚ ਹੈ ਸ਼ਬਦ ਦਾ ਸਿਕਾ ਪਿਘਲਦਾ ਖੂਨ ਨਾੜਾਂ ਦਾ ਮੇਰਾ ਖੰਦਾ ਉਬਾਲੇ ਉੱਬਲਦਾ ਹਰ ਸ਼ਬਦ ਕੋਲਾ ਅੱਗ ਦਾ ਬਣ ਕੇ ਦਿਲ ਵਿੱਚ ਹੈ ਸੁਲਗਦਾ ਬੰਦ ਕਰ ਦੇ ਇਹ ਕਥਾ ਬੰਦ ਕਰ ਦੇ ਇਹ ਕਥਾ ਅਗਨ ਸ਼ਬਦਾਂ ਦੀ ਕਥਾ ਵਿੱਚ ਸੱਚ ਦਾ ਜੇ ਵਾਸ ਹੈ ਤਾਂ ਲੂਣਾ ਦਾ ਨਹੀਂ ਮੇਰਾ ਲਹੂ ਬਦਮਾਸ਼ ਹੈ ਮੇਰਾ ਲਹੂ ਆਜਾਸ਼ ਹੈ ਮੇਰੇ ਲਹੂ ਦੇ ਫੁੱਲ ਚੋਂ ਆਈ ਕਮੀਨੀ ਬਾਸ ਹੈ ਲੂਣਾ ਮੇਰੇ ਹੀ ਲਹੂ ਦੀ ਨਿਕਲੀ ਭ੍ਰਸ਼ਟੀ ਜਾਤ ਹੈ ਲੂਣਾ ਮੈਂ ਆਪਣਾ ਲਹੂ ਤੇਰੇ ਸਾਹਮਣੇ ਵਹਿ ਪੀਆਗਾ ਆਪਣੇ ਮੈਂ ਜ਼ਖਮ ਆਪਣੇ ਲਹੂ ਦੇ ਸੰਗ ਸੀਆਗਾ ਕਲੰਕ ਆਪਣੇ ਲਹੂ ਦਾ ਮੈਂ ਧੋ ਲਵਾਂ ਤਾ ਜੀ ਆਗਾ ਪੂਰਨ ਦੇ ਟੋਟੇ ਚੀਰ ਕੇ ਮੈਂ ਫੇਰ ਪੂਰਨ ਥੀਆਗਾ ਲੂਣਾ ਕਲੰਕੇ ਲਹੂ ਦੀ ਬਸ লাশ ਭਾਵੇਂ ਲੱਭ ਜਾਏ ਮੋਏ ਨੂੰ ਮੁੜ ਕੇ ਮਾਰ ਕੇ ਸਲਵਾਨ ਕਿਧਰੇ ਗਾਡ ਆਏ ਬਾਹਾਂ ਮਾਂ ਤੇ ਲੱਤਾਂ ਤੋੜ ਕੇ ਅੱਖਾਂ ਦੇ ਡੇਲੇ ਕੱਢ ਆਏ ਕੁੱਤਿਆਂ ਨੂੰ ਧਾਮਾਂ ਵਰਜ ਕੇ ਗਿਰਜਾਂ ਦੇ ਟੋਲੇ ਛੱਡ ਆਏ ਇੱਕ ਵਾਰ ਬਸ ਮਰਿਆ ਜਿਉਂਦਾ ਲੱਭ ਜਾਏ ਉਹ ਲੱਭ ਜਾਏ ਸਲਵਾਨ ਦੁਖੀ ਹੋਇਆ ਲੂਣਾ ਨੂੰ ਇਕੱਲਿਆਂ ਛੱਡ ਕੇ ਚਲਾ ਜਾਂਦਾ ਹੈ ਈਰਾ ਪ੍ਰਵੇਸ਼ ਕਰਦੀ ਹੈ ਈਰਾ ਲੂਣਾ ਇਹ ਸਭੇ ਝੂਠ ਹੈ ਇਹ ਕਹਿਰ ਹੈ ਇਹ ਪਾਪ ਹੈ ਲੂਣਾ ਹਾਂ ਝੂਠ ਹੈ ਹਾਂ ਕਹਿਰ ਹੈ ਹਾਂ ਪਾਪ ਹੈ ਹਾਂ ਪਾਪ ਹੈ ਪਾਪ ਦੀ ਮੁਕਤੀ ਲਈ ਕਰਨਾ ਹੀ ਪੈਂਦਾ ਪਾਪ ਹੈ ਪਾਪ ਦਾ ਬਦਣਾ ਹੀ ਹੁੰਦਾ ਪਾਪ ਦਾ ਬਸ ਨਾਸ਼ ਹੈ ਅੱਜ ਤੋਂ ਲੂਣਾ ਲਈ ਕੋਈ ਪੁੰਨ ਹੈ ਨਾ ਪਾਪ ਹੈ ਨਾ ਦਿਵਸ ਹੈ ਨਾ ਰਾਤ ਹੈ ਨਾਰ ਦੇ અપਮਾਨ ਦਾ ਇਹ ਸੁਲਗ ਦਾ ਇਤਿਹਾਸ ਹੈ ਨਾਰ ਦਾ અપਮਾਨ ਕਰਨਾ ਸਭ ਤੋਂ ਵੱਡਾ ਪਾਪ ਹੈ ਨਾਰੀ ਜੋ ਹੋਵੇ ਮਿਹਰਬਾਂ ਨਾਰੀ ਦੇ ਜੇਡਾ ਵਰ ਨਹੀਂ ਨਾਰੀ ਜੇ ਕਿਧਰੇ ਵਿਗੜ ਜਾਏ ਤਾਂ ਕਾਲ ਹੈ ਸਰਾਪ ਹੈ ਕੀ ਪੁੰਨ ਹੈ ਕੀ ਪਾਪ ਹੈ ਹਰ ਪਾਪ ਸ਼ਾਇਦ ਪੁੰਨ ਹੈ ਹਰ ਪੁੰਨ ਸ਼ਾਇਦ ਪਾਪ ਹੈ ਰੀਤਾਂ ਦਾ ਮਜ਼ਵੀ ਨਾਪ ਹੈ ਰਸਮਾਂ ਦਾ ਪੁੱਠਾ ਜਾਪ ਹੈ ਹਰ ਮਜ਼ਬੂ ਐਸਾ ਜਿਸਮ ਹੈ ਸੁੱਤਾ ਜੋ ਖੁਦ ਸੰਗ ਆਪ ਹੈ ਤੇ ਸ਼ਾਇਦ ਇਹ ਹੀ ਪਾਪ ਹੈ ਹੈ ਪਾਪ ਜਿਉ ਨਾ ਮੰਨਣਾ ਨਾ ਆਪ ਖੁਦ ਨੂੰ ਜਾਣਣਾ ਨਾ ਆਪ ਨੇਰਾ ਮੰਨਣਾ ਨਾ ਆਪ ਆਪਣਾ ਚਾਨਣਾ ਬਿਨ ਆਗਿਆ ਅਧਿਕਾਰ ਦੇ ਤੋਰ ਦੇ ਅੰਦਰ ਸਤਕਾਰ ਦੇ ਕਿਸੇ ਹਾਣ ਦੇ ਨਾ ਹਾਣ ਦੇ ਪਿੰਡੇ ਚੋਂ ਪਿੰਡਾ ਛਾਨਣਾ ਨਾ ਬੁੱਝਣਾ ਨਾ ਜਾਣਣਾ ਲੂਣਾ ਦੇ ਸੋਚੇ ਜਿਸਮ ਨੂੰ ਸਲਵਾਨ ਵਾਕਣ ਮੰਨਣਾ ਨਿਤ ਲੂਣ ਲਾ ਕੇ ਗਾਲਣਾ ਈਰਾ ਲੂਣਾ ਕੀ ਤੈਨੂੰ ਹੋਸ਼ ਹੈ ਤੇਰਾ ਹਰ ਸ਼ਬਦ ਪਾਗਲ ਜਿਹਾ ਤੇਰਾ ਹਰ ਸ਼ਬਦ ਮਦਹੋਸ਼ ਹੈ ਪੂਰਨ ਸਦਾ ਨਰਦੋਸ਼ ਸੀ ਪੂਰਨ ਸਦਾ ਨਰਦੋਸ਼ ਹੈ ਉਹ ਆਲਣੇ ਦਾ ਬੋਟ ਹੈ ਮਾਸੂਮ ਹੈ ਨਰਦੋਸ਼ ਹੈ ਲੂਣਾ ਈਰਾ ਹਾਂ ਮੈਨੂੰ ਹੋਸ਼ ਹੈ ਉਹ ਆਲਣੇ ਦਾ ਬੋਟ ਹੈ ਮਾਸੂਮ ਹੈ ਨਰਦੋਸ਼ ਹੈ ਪੂਰਨ ਹੈ ਮੇਰਾ ਚਾਨਣਾ ਪੂਰਨ ਹੀ ਮੇਰੀ ਜੋਤ ਹੈ ਪਰ ਨਾਰ ਸੱਪ ਦੇ ਸੀਸ ਤੇ ਅਮਰਤ ਦਾ ਬਣਿਆ ਕੁੰਡ ਹੈ ਕੋਈ ਪੀ ਲਵੇ ਤਾਂ ਅਮਰ ਹੈ ਕੋਈ ਨਾ ਪੀਏ ਤਾਂ ਮੌਤ ਹੈ ਕਿੰਦੇ ਅਸ਼ੋਕਾ ਬਿਰਸ਼ ਨੂੰ ਲਗਦੇ ਤਦੋਂ ਤੱਕ ਫੁੱਲ ਨਾ ਜਦ ਤੱਕ ਕੁਆਰੀ ਇਸਤਰੀ ਮਾਰੇ ਜੜਾਂ ਤੇ ਪੈਰ ਨਾ ਇਸ ਦਾ ਤੇ ਨਾ ਕੋਈ અપਮਾਨ ਹੈ ਤੇ ਨਾ ਕੋਈ ਵੈਰ ਹੈ ਇਹ ਤਾਂ ਸਗੋਂ ਉਪਕਾਰ ਹੈ ਇਹ ਤਾਂ ਸਗੋਂ ਸਤਕਾਰ ਹੈ ਇਸ ਰੁੱਖ ਸਿਰ ਹਰ ਕੁਆਰੀ ਦਾ ਸਗੋਂ ਇੱਕ ਭਾਰ ਹੈ ਪੂਰਨ ਮੇਰੇ ਦੀ ਹੂਂਦ ਵੀ ਬੇਫੁੱਲ ਅਸ਼ੋਕਾ ਬਿਰਸ਼ ਸੀ ਐਸੇ ਦੀ ਮੈਨੂੰ ਪੀੜ ਸੀ ਐਸੇ ਦਾ ਮੈਨੂੰ ਹਿਰਖ ਸੀ ਅੱਜ ਸੋਚ ਕੇ ਉਹਦੀ ਹੋਂਦ ਦੀ ਜੜ ਤੇ ਮਾਰੇ ਪੈਰ ਨੇ ਪਾਕੀਜ਼ਗੀ ਉਹਦੀ ਚ ਕੋਲੇ ਦੋਸ਼ ਦੇ ਕੇ ਜ਼ਹਿਰ ਨੇ ਇਸ ਦੋਸ਼ ਸੰਗ ਉਹਦੀ ਹੋਂਦ ਨੂੰ ਕੁਝ ਫੁੱਲ ਐਸੇ ਪੈਣਗੇ ਜੋ ਜਨਮ ਜਨਮਾਂਤਰ ਲਈ ਧਰਤੀ ਤੇ ਟਿਕ ਕੇ ਰਹਿਣਗੇ ਜਦ ਲੋਕ ਕਿਧਰੇ ਜੁੜਨਗੇ ਜਦ ਲੋਕ ਕਿਧਰੇ ਬਹਿਣਗੇ ਪੂਰਨ ਦੇ ਸੁੱਝੇ ਫੁੱਲ ਦੀ ਉਹ ਬਾਤ ਰੜ ਕੇ ਪਾਉਣਗੇ ਲੂਣਾ ਨੂੰ ਗਾਲਾਂ ਦੇਣਗੇ ਪੂਰਨ ਨੂੰ ਗਲਤੀ ਲਾਉਣਗੇ ਤੇ ਮਹਿਕ ਉਹਦੇ ਫੁੱਲ ਦੀ ਘਰ ਘਰ ਚ ਵੰਡਣ ਜਾਣਗੇ ਸ਼ਾਇਦ ਕਿਸੇ ਸਲਵਾਨ ਸੰਗ ਲੂਣਾ ਨਾ ਮੋੜ ਪਰਣਾਉਣਗੇ ਮੇਰੇ ਜਿਹੀ ਕਿਸੇ ਧੀ ਦੇ ਅਰਮਾਨ ਨਾ ਰੁੜ ਜਾਣਗੇ ਪੂਰਨ ਜੇ ਕਿਸੇ ਪੁੱਤ ਨੂੰ ਨਾ ਦਾਗ ਦਿਲ ਦੇ ਖਾਣਗੇ ਲੂਣਾ ਉੱਚੀ ਉੱਚੀ ਹੱਸਦੀ ਹੈ ਤੇ ਫੇਰ ਰੋਣ ਲੱਗ ਜਾਂਦੀ ਹੈ। ਸ਼ੁਕਰੀਆ ਦੋਸਤੋ।